ਪਤਾ ਲੱਗਦਾ ਕਦੋਂ ਮੀਂਹ ਆ ਜਾਵੇ ਕਦੋਂ ਕਿਆ ਹੋ ਜਾਵੇ। ਇਸੇ ਕਰਕੇ ਕਹਿੰਦੇ ਆ मौसम भी बहुत सोहना होया वा। चेक करो तुसी इधर फुटबॉल का मैच लगा वा पूरा जोर शोर से। लाइक खिच के मुंडा बानी इधर जिम तो इधर साड़ी जिम खुले दे विच मौसम मौसम जन्मदिन दी तैयारियां चली जाणियां दिलप्रीत चाह बनाई जांदा बेचारा इधर मटन की तैयारी हो जाती है। अज रात नूं रौनक मेले लगने इत्थे साडे घरे ਦੇਖ ਲੋ ਜਿਹੜੇ ਬੰਦੇ ਚਾਹ ਦਾ ਕੱਪ ਚਾਹ ਕੇ ਉੱਥੇ ਨਹੀਂ ਰੱਖਦੇ ਸੀ ਪੱਤੀਆਂ ਮੋੜੇ ਜਾ ਉਹਨੂੰ ਸਹੀ ਹੈ ਚੱਕੀ ਚਲੋ ਕੰਮ ਫੇਰ ਹੀ ਬਾਬੇ ਨੇ ਕਿਰਪਾ ਕਰਨੀ ਆ। ਆਹ ਦਾ ਮੁੰਡਾ ਵੇਖ ਲੋ ਭਾਈ ਤੁਸੀਂ ਹੈਨਾ ਸ਼ੈਫ ਇੱਧਰ ਹੈਪੀ ਵੀ ਆ ਗਿਆ ਹੈਪੀ ਦੀ ਫੈਮਿਲੀ ਵੀ ਸਾਰੀ ਵਲੌਗ ਵੇਖਦੀ ਆ ਬਹੁਤ ਖੁਸ਼ ਆ ਮੁੰਡਾ ਇੱਥੇ चरी थक के आ गई दिलप्रीत बाई चाह बनाई जाता बर्थडे पार्टी भी है इत्थे घरे गुब्बारे गुब्बारे तो पुराने ही लगे भी वैसे ठीक है दो हफ्ते छुट्टियां ਹੋਰ ਫਿਰ ਠੀਕ ਹੋ ਬਹੁਤ ਬਹੁਤ ਮੁਬਾਰਕ ਹੈ ਤੈਨੂੰ ਬਾਬਾ ਤੈਨੂੰ ਜਲਦੀ ਜਲਦੀ ਰੈੱਡ ਪਾਸਪੋਰਟ ਦਵਾਵੇ ਧੱਕੇ ਨਾ ਲੈ ਲੈਣਾ ਇਹਨੇ ਆਪ ਦੇਖੀ ਜਿਸ ਹਾਂ ਉਡਿਆ ਮੇਰਾ ਆਏ ਨੂੰ ਥੋੜਾ ਟਾਈਮ ਹੋਇਆ ਪਰ ਤੂੰ ਬੜੀ ਜਲਦੀ ਕਰ ਨਹੀਂ ਨਹੀਂ ਵੀ ਤੇਰੇ ਚ ਨਹੀਂ ਨਹੀਂ ਮੇਰੀ ਵੀ ਪਤਾ ਲੈ ਲਈ ਹੋਣੀ ਜੇ ਮੇਰੀ ਸੱਤੀ ਵੱਡੀ ਹੋਣੀ ਜੇ ਮੈਂ ਇੱਥੇ ਮੀਂਹ ਦਾ ਕੋਈ ਪਤਾ ਨਹੀਂ ਕਦੋਂ ਮੀਂਹ ਮੀਂਹ ਕੰਮ ਹੋਇਆ ਪਿਆ ਤੇ ਸ਼ਰਮ ਹੋ ਰਹੀ ਹੈ। ਚਲੋ ਗਾਇਸ ਚਲੋ ਜਾ ਕੇ ਉਹ ਵਾਲਾ ਹਿਸਾਬ ਨਹੀਂ ਹੈ ਜੁੱਤੀ ਤੂੰ ਤੂੰ ਕਰਦੀ ਆ ਉਹ ਵਾਲਾ ਹਿਸਾਬ ਆ ਇੱਥੇ।
ਸਵੇਰ ਸਵੇਰ ਦੀ ਸਵੇਰ ਸਵੇਰ ਦਾ ਵਿਊ ਦੇਖ ਲਓ ਭਾਈ ਸਾਡੇ ਘਰ ਕੋਲ ਦਾ ਤੇ ਮੈਂ ਚੱਲਾ ਸੀ ਹੁਣ ਸਿਮ ਲੈਣ ਮੈਂ ਚੱਲਾ ਸੀ ਭਾਈ ਸਿਮ ਲੈਣ ਅਤੇ ਰਾਤੀ ਪਾਰਟੀ ਪੂਰਟੀ ਕਰਕੇ ਐਂ ਵਧੀਆ ਸੈਲੀਬ੍ਰੇਟ ਕੀਤਾ ਸੀ ਬਰਥਡੇ ਹਰਮਨ ਦਾ ਅਤੇ ਦੋ ਦਿਨ ਹੋ ਗਏ ਸੀਗੇ ਮੇਰੇ ਕੋਲ ਡਾਟਾ ਹੈ ਨਹੀਂ ਸੀ ਨਾ ਕੋਈ ਸਿਮ ਚੱਲੀ ਜਾਂਦਾ ਸੀਗਾ ਵਾਈਫਾਈ ਤਾਂ ਸੀਗਾ ਜੇ ਹੁਣ ਬਾਹਰ ਜਾਣਾ ਸੀ ਅਤੇ ਥੋੜ੍ਹੀ ਆਵਾਜ਼ 'ਚ ਦਿੱਕਤ ਆਉਂਦੀ ਹੋਊਗੀ ਇੰਨਾ ਕੁਛ ਕਰ ਲਿਓ ਅਤੇ ਜਾ ਰਿਹਾ ਜੀ ਸ਼ਾਹ ਚੜ੍ਹ ਗਿਆ ਪੂਰੇ ਜਾਂਦੇ ਦੇਖੋ ਬਹੁਤ ਸੋਹਣਾ ਮੌਸਮ ਹੋਇਆ ਵਾ ਰਾਤ ਤਾਂ ਹੀ ਮੀਂਹ ਪਈ ਜਾਂਦਾ ਸਾਰੀ ਰਾਤ ਹੀ ਮੀਂਹ ਪਈ ਗਿਆ ਹੈਗਾ ਅਤੇ ਮੇਰਾ ਉਹ ਇੱਥੇ ਹੀ ਮਿਲ ਗਿਆ ਹੈ ਨਾ ਅਤੇ ਮਿਲਦੇ ਹਾਂ ਹੁਣ ਸ਼ਾਹ ਚੜ੍ਹ ਗਿਆ ਸਿਮ ਲੈ ਲਿਆ ਆਪਾਂ ਤਾਂ ਤੁਰੇ ਵਾਲੇ ਘਰ ਨੂੰ ਕਿਉਂ ਉਤਰਾਈਏ ਹੁਣ ਹੁਣ ਨਹੀਂ ਉਤਰਾਈ ਉਹ ਕੋਈ ਵੀ ਨਾ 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 ਕਿਸੇ ਨੇ ਨਹੀਂ ਤਾਰਨਾ ਕਿਸੇ ਨੇ ਨਹੀਂ ਤਾਰਨਾ ਹੁਣ ਨਾ ਨਾ ਕਿਆ ਕਰਨਾ ਉਤਰ ਕੇ ਉਹ ਸੁੱਟ ਦੇਣਾ ਤੂੰ ਮੈਨੂੰ ਥੱਲੇ ਉਹ ਇੱਦਾਂ ਨਹੀਂ ਕਰਨਾ ਇੰਨਾ ਜ਼ੋਰ ਮੈਂ ਉਤਰ ਜਾਣਾ ਨਹੀਂ ਤਾਂ ਚੱਲ ਬਹਿ ਫਿਰ ਡਿੱਗਣਾ ਤੂੰ ਡਿੱਗਣਾ ਵਾ ਪੱਕਾ ਵੇਖ ਕਿੱਦਾਂ ਕਰਦੀ ਆ